सत श्री अकाल दोस्तों, हुण जिस तरीके नाल तुसीं देख रहे हो फ्लैग टू इस फाइल का नाम लिखे आ रहा, तो मैं हुण इहदे विच कुछ चेंजेस कर दिते। हुण जिद्दां कि मैं इहदे विच कुछ नवी ड्रॉइंग बनाउण लगा, तो मैं फिर दोबारा जल्दी जल्दी तुहानूं इहदे विच एक ड्रॉइंग बना के दिखाऊंगा। हुण आपां एक रैक्टेंगल बना ली, एक होर रैक्टेंगल बना ली, तो इहदे विच एक होर शेप जिहड़ी आ ड्रॉ कर दित्ती। हुण इहते फिर एक सर्कल, एक होर सर्कल, इस सर्कल दे विच मैं ब्लैक कलर भर दित्ता। इस सर्कल विच मैं ग्रीन कलर भर दित्ता। फिर सिलेक्शन टूल लैके देखो, इतने एक हम चीज़ मैं तुम्हें दसन जा रहा हूँ। मैं इनू सर्कल में इतो सिलेक्शन टूल लिया, तो इनू सिलेक्ट किया, तो हम जो मैं मूव कर रहा तो नाल वाइट एरिया आ रहा वो आले दुआले, पर मैं वाइट एरिया नहीं चाहिए। तो आप इतने सिलेक्शन से जाके ट्रांसपेरेंट पर क्लिक कर देंगे। हम जो ट्रांसपेरेंट पर क्लिक करा तो इतने हम इस टाइम तो टिक हैगा, तो आले दुआले जरा वाइट एरिया नहीं आ रहा। जिते टिक नहीं आ तो उत्थे वाइट एरिया आएगा, तो जे इत्थे टिक कीता होया तो फिर वाइट एरिया नहीं आएगा। हुण मैनूं इस तरीके नाल चाहिए सीगा, तो मैं इहनूं पोजिशन कर दिता तो वह बन गया। फिर असीं इहनूं सिलैक्ट कीता तो कॉपी तो फिर पेस्ट, उस तरह की एक होर शेप आ गई। मैनूं प्लेस कर दिता जिस जगह पर मैनूं चाहिए, तो इहनूं भी चक के मैं अपनी जिस जगह पर चाहिए सी उहनूं मूव कर दिता। तो इहदे विच असीं अपनी पसंद के अनुसार जड़े आ वो कुछ कलर जड़े आ वो भर दते। ठीक, तो हुण एक मैं होर चीज़, देखो फाइल का नाम फ्लैग टू ही आ, पहला उहदे विच एक फ्लैग बनाया सीगा, पर हुण उहदे विच एक ट्रक भी जिहड़ा वो क्रिएट कर दिता गया। हुण जेकर मैं फाइल ते जाके सेव ते क्लिक करदा, ठीक आ, हुण देखो इत्थे एक सेव एज आ, एक सेव आ। मैं हुण इत्थे सेव ते क्लिक कीता, हुण सेव ते क्लिक कीता, हुण देखो कोई बॉक्स नहीं आया। पहला आपां सेव ते क्लिक करदे सीगे ते बॉक्स आंदा सीगा, पर हुण ओह बॉक्स नहीं आया। तो की हो गया कि इस फाइल दे विच जो फ्लैग टू वाली फाइल सीगी उहदे विच ही आ ट्रक भी सेव हो गया। फाइल का नाम फ्लैग टू ही आ, पर हुण उहदे विच दो जिहड़ियां जिहड़ियां ड्रॉइंग जिहड़ियां ओह सेव हो गईआं इको फाइल दे विच। सेव तो भाव ही हुण जदों भी आपां सेव ते क्लिक करांगे ओह बॉक्स नहीं आएगा, क्योंकि आपां पहलां फाइल का नाम जो पहले ही रख चुके हैं, उसके ही चेंजेस जो सेव होंगे रहेंगे। पर जो तुम चाहते हो कि नवी फाइल सेव हो, जिदा कि हुण मैं ये होर कुछ ड्रॉ कर दिता, जे मैं हुण ये एक होर शेप ड्रॉ कर दिती, हुण ये मैं चेंजेस कर दिते, हुण आ चेंजेस हो गए। हुण जे तो मैं चाहना कि इस फ्लैग टू के ही सेव रहे, तो फिर फाइल पर जाके सेव तो क्लिक कर दो, उस फाइल के चेंजेस सेव हो जाएंगे। पर जे तुम चाहते हो कि नवी फाइल के सेव हो, तो फिर सेव एज से सेव एज से क्लिक करांगे, फिर तुहाडे कोल ही बॉक्स आ जाएगा। तो तुम दोबारा हुण देखो फ्लैग टू आ, तो मैं इनू फ्लैग थ्री नाम दे दिता। हुण साढ़े को सेव ते क्लिक करांगे, हुण इत्थे फ्लैग थ्री लिखा आ गया, मतलब ये की आ फ्लैग थ्री वाली फाइल आ गई हुई है, एक तीसरी फाइल बन चुकी हुई है। सेव एज दे नाल आपां उस फाइल नूं नवें नाम ते सेव कर सकते हैं। सेव ते क्लिक करांगे उस फाइल में चेंजेस सेव होंदे रहणगे। जे नवा नाम देना चाहते तो सेव एज ते क्लिक करके वो बॉक्स खुल जाएगा, जो फाइल का नाम भर के तुसीं सेव कर सकते हो। ठीक है, तो मेरे ख्याल नाल तुहानूं इहनां सेव ते सेव एज का डिफरेंस पता चल गया होएगा। न्यू करना, नवी फाइल कर सकते हैं, ओपन पहली फाइल जी सेव की हुई है उन्होंने खोल सकते हैं, सेव दे नाल फाइल नूं सेव कर सकते हैं, तो जिहड़े नवे चेंजेस होए आ उस फाइल में दोबारा उन्होंने सेव कर सकते हैं। सेव एज ना उस फाइल नूं एक नवे नाम के उपर सेव कर सकते हैं। दैन इतों प्रिंट भी जो आप ड्रॉइंग बनाई है उन्होंने प्रिंट कर सकते हैं, पर ये प्रिंटर तुहाडे कंप्यूटर के नाल अटैच होना चाहिए। तो मैं फिलहाल ये बारे तुहानूं ज़्यादा नहीं दसांगा, आप फिलहाल सेव सेव एज और ओपन के उपर ज़्यादा स्ट्रैस देंगे। तो एक होर चीज़, हुण जो मैं ड्रॉइंग बनाई आ
ਅਤੇ ਮੈਂ ਇਹਨੂੰ ਸੇਵ ਕਰ ਚੁੱਕਾ ਹੋਇਆ ਅਤੇ ਆਹ ਤੁਹਾਨੂੰ ਮੈਂ ਦੱਸਿਆ ਸੀ ਇਸ ਬਟਨ ਦਾ ਨਾਮ ਸੀ ਮਿਨੀਮਾਈਜ਼। ਆਪਾਂ ਮਿਨੀਮਾਈਜ਼ 'ਤੇ ਕਲਿੱਕ ਕੀਤਾ ਅਤੇ ਆਹ ਸਾਨੂੰ ਬਾਹਰ ਡੈਸਕਟੋਪ ਦਿਖਾ ਰਿਹਾ। ਹੁਣ ਡੈਸਕਟੋਪ ਦੇ ਉੱਪਰ ਆਹ ਵਾਲਪੇਪਰ ਲੱਗਾ ਹੋਇਆ। ਜੇਕਰ ਮੈਂ ਚਾਹੁੰਦਾ ਕਿ ਮੈਂ ਜਿਹੜੀ ਡਰਾਇੰਗ ਬਣਾਈ ਆ ਉਹ ਬਾਹਰ ਡੈਸਕਟੋਪ ਦੇ ਉੱਪਰ ਲੱਗ ਜਾਵੇ ਅਤੇ ਤੁਸੀਂ ਉਹਨੂੰ ਬਣਾ ਕੇ ਪਹਿਲਾਂ ਸੇਵ ਕਰ ਲੈਣਾ। ਹੁਣ ਆਪਾਂ ਸੇਵ ਕਰ ਚੁੱਕੇ ਹੋਏ ਹਾਂ। ਸੇਵ ਕਰਨ ਤੋਂ ਬਾਅਦ ਇੱਥੇ ਸੈੱਟ ਐਜ਼ ਡੈਸਕਟੋਪ ਬੈਕਗਰਾਊਂਡ ਇੱਕ ਆਪਸ਼ਨ ਹੈਗੀ ਆ, ਇਹਦੇ ਵਿੱਚ ਜਾ ਕੇ ਫਿਲ ਟਾਈਟਲ ਸੈਂਟਰ, ਜਿੱਦਾਂ ਹੁਣ ਮੈਂ ਇਸ ਟਾਈਮ ਸੈਂਟਰ 'ਤੇ ਕਲਿੱਕ ਕਰ ਦਿੱਤਾ, ਸੈਂਟਰ 'ਤੇ ਕਲਿੱਕ ਕਰਾਂਗੇ ਅਤੇ ਹੁਣ ਆਪਾਂ ਮਿਨੀਮਾਈਜ਼ ਕਰਕੇ ਦੇਖਾਂਗੇ ਅਤੇ ਉਹ ਸਾਡੀ ਜਿਹੜੀ ਡਰਾਇੰਗ ਆ ਉਹ ਪੇਜ ਦੇ ਸਾਡੇ ਵਾਲਪੇਪਰ ਦੇ ਸੈਂਟਰ ਵਿੱਚ ਲੱਗ ਚੁੱਕੀ ਹੋਈ ਆ। ਅਤੇ ਇਸੇ ਤਰੀਕੇ ਨਾਲ ਤਿੰਨ ਤਰੀਕੇ ਨਾਲ ਵੀ ਜਿੱਦਾਂ ਹੁਣ ਆਪਾਂ ਫਿਰ ਇੱਥੇ ਜਾਊਂਗੇ ਅਤੇ ਇਹਦੇ ਵਿੱਚ ਜਾ ਕੇ ਸੈੱਟ ਐਜ਼ ਬੈਕਗਰਾਊਂਡ 'ਤੇ ਜਾ ਕੇ ਫਿਲ 'ਤੇ ਕਲਿੱਕ ਕਰਾਂਗੇ ਅਤੇ ਉਹ ਫਿਰ ਵੀ ਬੈਕਗਰਾਊਂਡ ਹੀ ਲੱਗੇਗੀ ਪਰ ਉਹ ਪੂਰਾ ਏਰੀਆ ਜਿਹੜਾ ਆ ਉਹ ਕਵਰ ਅਪ ਕਰ ਜਾਏਗੀ। ਹੁਣ ਸੈਂਟਰ 'ਚ ਨਹੀਂ ਲੱਗੀ, ਉਹਨੇ ਪੂਰਾ ਏਰੀਆ ਜਿਹੜਾ ਸੀ ਉਹਨੂੰ ਕਵਰ ਅਪ ਕਰ ਦਿੱਤਾ। ਫਿਰ ਆਪਾਂ ਇੱਥੇ ਜਾਊਂਗੇ, ਫਿਰ ਇੱਥੇ ਸੈੱਟ ਐਜ਼ ਬੈਕਗਰਾਊਂਡ 'ਤੇ ਜਾਊਂਗੇ ਅਤੇ ਇੱਥੇ ਟਾਈਲਸ ਕਰਾਂਗੇ। ਫਿਰ ਉਹ ਕੀ ਕਰੇਗਾ ਟਾਈਲਸ ਦੇ ਰੂਪ ਵਿੱਚ ਕਿ ਉਸ ਫਾਈਲ ਨੂੰ, ਹੁਣ ਆਹ ਦੇਖੋ ਇੱਕ ਆ ਟਾਈਲ ਬਣ ਗਈ ਹੋਈ ਆ ਅਤੇ ਇੱਕ ਹੋਰ ਨੀਚੇ ਟਾਈਲ ਬਣ ਚੁੱਕੀ ਹੋਈ ਆ, ਆਪਾਂ ਟਾਈਲਸ ਦੇ ਰੂਪ ਵਿੱਚ ਵੀ ਲਗਾ ਸਕਦੇ ਹਾਂ। ਸੈੱਟ ਐਜ਼ ਬੈਕਗਰਾਊਂਡ ਟਾਈਲਸ ਕਰਕੇ ਵੀ ਲਗਾ ਸਕਦੇ ਹਾਂ। ਇੱਥੋਂ ਪ੍ਰੋਪਰਟੀਜ਼ 'ਤੇ ਜਾਊਂਗੇ ਅਤੇ ਆਪਾਂ ਫਾਈਲ ਦੀ ਪ੍ਰੋਪਰਟੀਜ਼ ਵੀ ਜਿੱਦਾਂ ਹੁਣ ਆਹ ਸਾਡੀ ਡਰਾਇੰਗ ਹੈਗੀ ਆ ਇਹਦੀ ਵਿਡਥ 1341 ਜਿਹੜੇ ਪਿਕਸਲ ਵਿਡਥ ਹੈਗੀ ਆ ਅਤੇ ਹਾਈਟ ਜਿਹੜੀ ਆ ਹਾਈਟ ਉੱਚਾਈ ਜਿਹੜੀ ਹੈਗੀ ਆ 558 ਪਿਕਸਲ ਹੈਗੀ ਆ। ਅਤੇ ਜੇਕਰ ਆਪਾਂ ਨੂੰ ਵੱਧ ਘੱਟ ਕਰਨਾ ਚਾਹੁੰਦੇ, ਜਿੱਦਾਂ ਕਿ ਵਿਡਥ ਮੈਂ ਘਟਾ ਦਿੱਤੀ ਵੀ 1341 ਆ, ਮੈਨੂੰ 1200 ਕਰ ਦਿੱਤਾ, 1200 ਕਰਕੇ ਓਕੇ 'ਤੇ ਕਲਿੱਕ ਕਰ ਦਿੱਤਾ। ਹੁਣ ਦੇਖੋ ਇੱਧਰੋਂ ਇਹਦੀ ਵਿਡਥ ਜਿਹੜੀ ਆ ਉਹ ਘੱਟ ਗਈ। ਇੱਥੇ ਫਿਰ ਜਾਊਂਗੇ ਅਤੇ ਫਿਰ ਇੱਥੇ ਜਾ ਕੇ ਪ੍ਰੋਪਰਟੀਜ਼ 'ਤੇ ਜਾਊਂਗੇ ਅਤੇ ਹੁਣ ਜਿੱਦਾਂ ਇੱਥੇ ਜਿਹੜੀ ਹਾਈਟ ਆ ਉਹ 558 ਆ, ਮੈਂ ਇਹਨੂੰ 550 ਕਰ ਦਿੱਤਾ, 550 ਕਰਕੇ ਓਕੇ 'ਤੇ ਕਲਿੱਕ ਕਰ ਦਿੱਤਾ। ਹੁਣ ਥੋੜ੍ਹੀ ਜਿਹੀ ਘਟੀ ਆ ਪਰ ਜ਼ਿਆਦਾ ਨਹੀਂ। ਠੀਕ, ਆਪਾਂ ਹੋਰ ਘਟਾਉਣਾ ਚਾਹੁੰਦੇ ਹਾਂ, ਫਿਰ ਉੱਥੇ ਜਾਊਂਗੇ ਅਤੇ ਪ੍ਰੋਪਰਟੀਜ਼ ਅਤੇ ਮੈਂ ਇਹਨੂੰ 540 ਅਤੇ ਓਕੇ 'ਤੇ ਕਲਿੱਕ ਕਰ ਦਿੱਤਾ। ਠੀਕ ਆ, ਹਜੇ ਵੀ ਥੋੜ੍ਹਾ ਜਿਹਾ ਹੀ ਫਰਕ ਪਿਆ। ਠੀਕ ਆ, ਅਤੇ ਇਸ ਤਰੀਕੇ ਨਾਲ ਆਪਾਂ ਘਟਾ ਜਾਂ ਵਧਾ ਸਕਦੇ ਹਾਂ ਇੱਥੋਂ ਫਾਈਲ ਤੋਂ ਜਾ ਕੇ ਪ੍ਰੋਪਰਟੀਜ਼। ਅਤੇ ਦੂਸਰੀ ਗੱਲ ਪ੍ਰਿੰਟ, ਪ੍ਰਿੰਟ ਦੇ ਵਿੱਚ ਹੁਣ ਜੇ ਪ੍ਰਿੰਟਰ ਲੱਗਾ ਹੋਇਆ ਅਤੇ ਆਪਾਂ ਇੱਥੇ ਪ੍ਰਿੰਟ 'ਤੇ ਕਲਿੱਕ ਕਰ ਦੂੰਗੇ ਅਤੇ ਇਹ ਜੋ ਅਸੀਂ ਡਰਾਇੰਗ ਬਣਾਈ ਹੈ ਉਹਨੂੰ ਪੇਪਰ ਉੱਪਰ ਛਾਪ ਸਕਦੇ ਹਾਂ, ਪਰ ਪ੍ਰਿੰਟ ਕੱਢਣ ਤੋਂ ਪਹਿਲਾਂ ਸਾਨੂੰ ਪ੍ਰਿੰਟ ਪ੍ਰੀਵਿਊ ਦੇਖਣਾ ਚਾਹੀਦਾ। ਆਪਾਂ ਇੱਥੇ ਪ੍ਰਿੰਟ 'ਤੇ ਜਾਊਂਗੇ, ਪ੍ਰਿੰਟ 'ਤੇ ਜਾ ਕੇ ਇੱਕ ਪ੍ਰਿੰਟ ਆ ਪੇ ਸੈਟਅਪ ਅਤੇ ਪ੍ਰਿੰਟ ਪ੍ਰੀਵਿਊ, ਆਪਾਂ ਪਹਿਲਾਂ ਪ੍ਰਿੰਟ ਪ੍ਰੀਵਿਊ 'ਤੇ ਕਲਿੱਕ ਕਰਾਂਗੇ। ਹੁਣ ਪ੍ਰਿੰਟ ਪ੍ਰੀਵਿਊ 'ਤੇ ਕਲਿੱਕ ਕੀਤਾ ਅਤੇ ਆਹ ਸਾਨੂੰ ਇਹਦਾ ਇਹ ਇੱਕ ਪਰਵਿਊ ਦਿਖਾ ਰਿਹਾ ਵੀ ਪ੍ਰਿੰਟ ਕਰਨ 'ਤੇ ਇਹ ਫਾਈਲ ਕਿਸ ਤਰੀਕੇ ਦੀ ਪ੍ਰਿੰਟ ਹੋਏਗੀ। ਹੁਣ ਆਹ ਸਾਨੂੰ ਪੇਜ ਦੀ ਸਾਰੀ ਸੈਟਿੰਗ ਦਿਖਾ ਰਿਹਾ ਅਤੇ ਜੇਕਰ ਸਾਡਾ ਪ੍ਰਿੰਟਰ ਕਲਰ ਆ ਅਤੇ ਹੁਣ ਆਪਾਂ ਇੱਥੋਂ ਇਹਨੂੰ ਕਲੋਜ਼ ਕਰ ਦਿੱਤਾ। ਹੁਣ ਪੇਜ ਦੀ ਜਿਹੜੀ ਚੌੜਾਈ ਆ, ਚੌੜਾਈ ਦੇ ਵਿੱਚ ਆ ਅਤੇ ਲੰਬਾਈ ਘੱਟ ਹੈਗੀ ਆ, ਚੌੜਾਈ ਜ਼ਿਆਦਾ ਆ ਲੰਬਾਈ ਘੱਟ ਆ, ਆਪਾਂ ਕਲੋਜ਼ ਕਰ ਦਿੱਤਾ ਅਤੇ ਅਸੀਂ ਇੱਥੋਂ ਜਾ ਕੇ ਪ੍ਰਿੰਟ ਪੇ ਸੈਟਅਪ, ਪੇ ਸੈਟਅਪ 'ਤੇ ਜਾਊਂਗੇ। ਹੁਣ ਆਹ ਦੇਖੋ ਆਹ ਲੈਂਡਸਕੇਪ ਪੋਰਟਰੇਟ ਕਰਾਂਗੇ, ਪੇਪਰ ਦੀ ਲੰਬਾਈ ਜ਼ਿਆਦਾ ਹੋ ਜਾਏਗੀ, ਲੈਂਡਸਕੇਪ ਕਰਾਂਗੇ ਤਾਂ ਪੇਪਰ ਦੀ ਚੌੜਾਈ ਜ਼ਿਆਦਾ ਹੋ ਜਾਏਗੀ। ਜਿੱਦਾਂ ਹੁਣ ਮੈਂ ਇੱਥੇ ਪੋਰਟਰੇਟ ਕਰ ਦਿੱਤਾ, ਪੋਰਟਰੇਟ ਕਰਕੇ ਓਕੇ ਕਰ ਦਿੱਤਾ। ਹੁਣ ਓਕੇ ਜਦੋਂ ਕੀਤਾ ਫਿਰ ਆਪਾਂ ਫਾਈਲ 'ਤੇ ਗਏ, ਫਾਈਲ 'ਤੇ ਗਏ, ਪ੍ਰਿੰਟ 'ਤੇ ਗਏ ਅਤੇ ਇੱਥੇ ਪ੍ਰਿੰਟ ਪ੍ਰਵਿਊ 'ਤੇ ਕਲਿੱਕ ਕੀਤਾ। ਹੁਣ ਦੇਖੋ ਪੇਪਰ ਦੀ ਜਿਹੜੀ ਆ ਲੰਬਾਈ ਜ਼ਿਆਦਾ ਹੋ ਗਈ ਅਤੇ ਚੌੜਾਈ ਘੱਟ ਗਈ। ਆਪਾਂ ਫਿਰ ਕਲੋਜ਼ ਪ੍ਰਿੰਟ ਪ੍ਰਵਿਊ ਕਰ ਦਿੱਤਾ, ਫਿਰ ਫਾਈਲ 'ਤੇ ਗਏ, ਫਿਰ ਪ੍ਰਿੰਟ 'ਤੇ ਗਏ, ਫਿਰ ਪੇਜ ਸੈਟਅਪ 'ਤੇ ਗਏ। ਪੇਜ ਸੈਟਅਪ 'ਤੇ ਜਾ ਕੇ ਪੋਰਟਰੇਟ, ਜੇ ਲੈਂਡਸਕੇਪ ਕਰਨੇ ਆ ਤਾਂ ਲੈਂਡਸਕੇਪ ਕਰ ਸਕਦੇ ਹਾਂ, ਚੌੜਾਈ 'ਚ ਕਰ ਸਕਦੇ ਹਾਂ। ਹੁਣ ਜੋ ਸਾਡੀ ਡਰਾਇੰਗ ਆ ਉਹ ਚੌੜਾਈ 'ਚ ਜ਼ਿਆਦਾ ਆ ਇਸ ਲਈ ਅਸੀਂ ਲੈਂਡਸਕੇਪ ਹੀ ਕਰਾਂਗੇ, ਪਰ ਜੇ ਸਾਡੀ ਡਰਾਇੰਗ ਜਿਹੜੀ ਸੀ ਉਹ ਲੰਬਾਈ ਜ਼ਿਆਦਾ ਹੁੰਦੀ ਤਾਂ ਫਿਰ ਸਾਨੂੰ ਪੋਰਟਰੇਟ ਕਰਨਾ ਚਾਹੀਦਾ ਸੀਗਾ। ਆਪਾਂ ਫਿਲਹਾਲ ਲੈਂਡਸਕੇਪ ਦੀ ਵਰਤੋਂ ਕਰ ਰਹੇ ਹਾਂ। ਫਿਰ ਆ ਇਹਦੇ ਆਲੇ ਦੁਆਲੇ ਜੋ ਏਰੀਆ ਖਾਲੀ ਆ ਰਹੇ ਨੂੰ ਮਾਰਜਨ ਕਹਿੰਦੇ ਆ, ਟੌਪ ਮਾਰਜਨ, ਲੈਫਟ ਮਾਰਜਨ, ਰਾਈਟ ਮਾਰਜਨ, ਬੋਟਮ ਮਾਰਜਨ, ਵੀ ਕਿੰਨਾ ਕਿੰਨਾ ਏਰੀਆ ਛੱਡਿਆ ਆਵੇ। ਆਪਾਂ ਇਹਨੂੰ ਵੱਧ ਘੱਟ ਕਰਨਾ ਚਾਹੁੰਦੇ ਉਹ ਵੀ ਵਧਾ ਘਟਾ ਸਕਦੇ। ਜਿੱਦਾਂ ਹੁਣ ਮੈਂ 1 ਇੰਚ ਕਰ ਦਿੱਤਾ, 1 ਇੰਚ ਲੈਫਟ ਤੋਂ, 1 ਇੰਚ ਰਾਈਟ ਟੌਪ ਤੋਂ, 1 ਰਾਈਟ ਤੋਂ ਅਤੇ 1 ਬੋਟਮ ਤੋਂ, ਮੈਂ ਸਾਰੇ ਪਾਸੇ ਜਿਹੜਾ ਆ ਉਹ ਥੋੜ੍ਹਾ ਥੋੜ੍ਹਾ ਮਾਰਜਨ ਵਧਾ ਤਾ। ਹੁਣ ਜਦੋਂ ਮਾਰਜਨ ਵਧਾਇਆ ਤਾਂ ਏਰੀਆ ਜਿਹੜਾ ਆ ਉਹ ਵਾਧੂ ਆ ਗਿਆ। ਅਤੇ ਦੂਸਰੀ ਗੱਲ ਪੇਪਰ, ਇੱਥੇ ਸਾਡੇ ਪੇਪਰਾਂ ਦੇ ਸਾਈਜ਼ ਹੁੰਦੇ ਆ ਵੀ ਸਾਡਾ ਆਪਾਂ ਜੋ ਡਰਾਇੰਗ ਬਣਾ ਰਹੇ ਹਾਂ ਉਹ ਕਿਸ ਪੇਪਰ ਦੇ ਉੱਪਰ ਛਾਪਣਾ ਚਾਹੁੰਦੇ ਹਾਂ, A4 ਸਾਈਜ਼, ਲੈਟਰ, ਲੀਗਲ। ਇਸ ਟਾਈਮ ਆਪਾਂ ਲੈਟਰ ਯੂਜ਼ ਕਰ ਰਹੇ ਹਾਂ, A4 ਸਾਈਜ਼ ਜਿਹੜਾ ਆ ਉਹਦੇ MM ਵਿੱਚ ਇਹਦਾ ਸਾਈਜ਼ ਦੱਸਿਆ ਹੋਇਆ ਅਤੇ ਮੈਂ ਫਿਲਹਾਲ A4 ਸਾਈਜ਼ ਜਿਹੜਾ ਉਹ ਯੂਜ਼ ਕਰ ਰਿਹਾ ਅਤੇ ਓਕੇ 'ਤੇ ਕਲਿੱਕ ਕਰ ਦਾਂਗੇ। ਹੁਣ ਫਿਰ ਦੁਬਾਰਾ ਆਪਾਂ ਪ੍ਰਿੰਟ ਪ੍ਰੀਵਿਊ ਜਾ ਕੇ ਦੇਖਾਂਗੇ, ਜੇ ਪ੍ਰਿੰਟ ਦੇ ਵਿੱਚ ਜਾ ਕੇ ਪ੍ਰਿੰਟ ਪ੍ਰੀਵਿਊ। ਹੁਣ ਦੇਖੋ ਆ ਡਰਾਇੰਗ ਜਿਹੜੀ ਥੋੜ੍ਹੀ ਛੋਟੀ ਹੋ ਗਈ ਕਿਉਂਕਿ ਉਹਨੇ ਮਾਰਜਨ ਜਿਹੜਾ ਆ ਉਹ ਵਧਾ ਦਿੱਤਾ ਹੋਇਆ। ਅਤੇ ਆਪਾਂ ਇਹ ਸਭ ਕੁਝ ਸੈਟਿੰਗ ਕਰ ਲਾਂਗੇ, ਪਹਿਲਾਂ ਪਹਿਲਾਂ ਪ੍ਰਿੰਟ ਪ੍ਰੀਵਿਊ ਦੇਖਾਂਗੇ, ਪ੍ਰਿੰਟ ਪ੍ਰੀਵਿਊ ਤੋਂ ਬਾਅਦ 'ਚ ਪੇਜ ਸੈਟਅਪ ਕਰਾਂਗੇ। ਜੇ ਸਭ ਕੁਝ ਸਾਡੀ ਮਰਜ਼ੀ ਦੇ ਅਨੁਸਾਰ ਹੋ ਜਾਂਦਾ ਫਿਰ ਆਪਾਂ ਪ੍ਰਿੰਟ 'ਤੇ ਜਾਊਂਗੇ। ਫਿਰ ਪ੍ਰਿੰਟ 'ਤੇ ਜਾ ਕੇ ਹੁਣ
ऑल ते क्लिक करके प्रिंट ते क्लिक कर देंगे। इस टाइम कॉपी एक आ ते आपा प्रिंट कढ़ांगे तो ये एक कॉपी निकलेगी। जे आप दो कर देने या ते तीन करके प्रिंट ते क्लिक कर देंगे। हुण देखो प्रिंटर तुहाडे कंप्यूटर दे नाल अटैच होना चाहिए। जे प्रिंटर अटैच है तो आप प्रिंट ते क्लिक करांगे तो इस ड्रॉइंग दे तीन पेज तीन कॉपियां जिहड़ियां ओह प्रिंट निकल जाणगीआं। तो एक होर गल, जे ते कलर प्रिंटर आ तो फिर यह कलर प्रिंट आउट कढ़ेगा, जे ब्लैक एंड वाइट आ तो ड्रॉइंग जो बनाई आ वह ग्रे स्केल दे विच प्रिंट निकलेगी। फिलहाल प्रिंटर अटैच नहीं आ तो आप इहनूं कैंसल कर देंगे। तो मैं तुहानूं इस पूरी वीडियो दे विच फाइल मेनू दीआं अलग अलग कमांड्स के बारे समझाने की कोशिश की आ। तो मैनूं उम्मीद आ कि तुहानूं सारी चीज़ां चंगी तरह समझ आ चुकी होणगीआं। धन्यवाद जी।